सिख संगतां ने सिख प्रचारकां दी अगवाई हेठ कोटकपूरा दे चौक विच इक धरना दित्ता जी। फिर उस धरने नूं चुकवाउण वास्ते जो तशद्दद होया, जो उत्थे संगतां दे उत्ते डांग फेरी गई, गंदा पानी सुट्टिया गया, इत्थों तक कि गोलियां भी चलाईयां गईयां, बिल्कुल ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਘਿਨਾਉਣਾ ਅਪਰਾਧ ਦਾ ਦੂਜਾ ਪੜਾਅ ਸੀ। ਤੇ ਹੁਣ ਸੁਣਵਾਈ ਹੋ ਹੀ ਸਕਦੀ ਹੈ ਕਿਉਂਕਿ ਇੰਨਾ ਕੁਝ ਹੋ ਗਿਆ, ਐਡੇ ਵੱਡੇ ਵੱਡੇ ਧਰਨੇ ਹੋ ਗਏ, ਉੱਥੇ ਗੱਲਾਂ ਬਾਤਾਂ ਨਹੀਂ ਬਣੀਆਂ, ਤਾਂ ਹੁਣ ਅਸੀਂ ਕਿਵੇਂ ਆਸਵੰਦ ਹੋਈਏ ਵੀ ਹੁਣ ਸੁਣਵਾਈ ਹੋਊਗੀ। ਤੇ ਗੁਰਤੇਜ ਸਿੰਘ ਦੇ ਕੋਲੇ ਹਥਿਆਰ ਕੋਈ ਨਹੀਂ ਸੀ। ਉਹਦੇ ਕੋਲੇ ਹਥਿਆਰ ਕਿਹੜਾ ਸੀ? ਉਹਦੇ ਕੋਲੇ ਉਹਦੀ ਸ੍ਰੀ ਸਾਹਿਬ ਸੀ, ਕਿਉਂਕਿ ਅੰਮ੍ਰਿਤਧਾਰ ਸੀ। ਉਹਨੇ ਆਪਣੀ ਸ੍ਰੀ ਸਾਹਿਬ ਦੇ ਨਾਲ 12 ਚੀਨੀਆਂ ਨੂੰ ਚਟਕਾਇਆ, 12 ਚੀਨੀਆਂ ਨੂੰ ਉਹਨੇ ਖਤਮ ਕੀਤਾ। ਪ੍ਰਧਾਨ ਮੰਤਰੀ ਸਾਹਿਬ ਨੇ ਅੱਜ ਤੱਕ ਗੁਰਤੇਜ ਸਿੰਘ ਦਾ ਜਾਂ ਪੰਜਾਬ ਰੈਜੀਮੈਂਟ ਦਾ ਜ਼ਿਕਰ ਨਹੀਂ ਕੀਤਾ। ਬਦਕਿਸਮਤੀ ਖੁਸ਼ਬੀਰ ਇਹ ਹੈ ਕਿ ਹੁਣ ਜਦੋਂ ਅਸੀਂ ਕੋਰੋਨਾ ਵਰਗੀ ਮਹਾਂਮਾਰੀ ਦੇ ਨਾਲ ਦਸ ਪੰਜਾ ਲੈ ਰਹੇ ਹਾਂ, ਸਾਰਾ ਦੇਸ਼ ਇਸ ਦੇ ਖਿਲਾਫ ਦੀ ਦੁਨੀਆ ਡਟੀ ਹੋਈ ਹੈ, ਉਸ ਵੇਲੇ ਵੀ ਅਸੀਂ ਰਾਜਨੀਤਿਕ ਜਿਹੜੀਆਂ ਹੈਗੀਆਂ ਰੋਟੀਆਂ ਸੇਕਣ ਵਾਲੇ ਪਾਸੇ ਜਾਂ ਲਾਸ਼ਾਂ ਦੇ ਉੱਤੇ ਵੀ ਰੋਟੀਆਂ ਸੇਕਦੇ, ਅਸੀਂ ਸਿਵਿਆਂ 'ਤੇ ਰੋਟੀਆਂ ਸੇਕਦੇ। ਮੇਰਾ ਖਿਆਲ ਹੈ ਵੀ ਇੱਡੀ ਵੱਡੀ ਬਦਕਿਸਮਤੀ ਕੋਈ ਭਾਰਤੀ ਸਿਆਸਤ ਵੀ ਹੋਰ ਹੋ ਨਹੀਂ ਸਕਦੀ। ਅਣਖੀਲਾ ਪੰਜਾਬ ਦੇ ਤਮਾਮ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ, ਯਾਨੀ ਕਿ ਖੁਸ਼ਬੀਰ ਸਿੱਧੂ ਦੀ ਜੀ, ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਜਿਸ ਦਾ ਨਾਮ ਹੈ ਪ੍ਰਾਈਮ ਟਾਈਮ ਵਿਦ ਬਖਤੌਰ ਢਿੱਲੋਂ, ਤਾਂ ਮੈਂ ਸਰਦਾਰ ਬਖਤੌਰ ਸਿੰਘ ਢਿੱਲੋਂ ਜੀ ਦਾ ਬਹੁਤ ਬਹੁਤ ਸਵਾਗਤ ਕਰੂੰਗੀ ਤਮਾਮ ਦਰਸ਼ਕਾਂ ਵੱਲੋਂ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਪ੍ਰਾਈਮ ਟਾਈਮ ਜੋ ਆਪਾਂ ਜ਼ਿਕਰ ਕਰਨਾ ਹੈ ਜੀ, ਉਹ ਪੂਰੇ ਦੇਸ਼ ਵਿਦੇਸ਼ ਦੀਆਂ ਖਬਰਾਂ ਦਾ ਜ਼ਿਕਰ ਕਰਨਾ। ਅਖਬਾਰ ਤੜਕੀ ਭਰ ਜਾਂਦੇ ਨੇ, ਪਰ ਉਹਨਾਂ ਦੀ ਜਿਹੜੀ ਹੇਠਲੀ ਸੱਚਾਈ ਹੈ, ਹੈ ਨਾ, ਜਿਹੜੀ ਅਸਲੀ ਸੱਚਾਈ ਹੈ, ਉਹ ਬਖਤੌਰ ਜੀ ਤੁਹਾਨੂੰ ਪਤਾ, ਕਿਉਂਕਿ ਤੁਹਾਨੂੰ ਬਹੁਤ ਸਾਰੀਆਂ ਖਬਰਾਂ ਦਾ ਜਿਹੜਾ ਪਿਛੋਕੜ ਪਤਾ ਹੁੰਦਾ, ਆਮ ਬੰਦੇ ਨੂੰ ਇੰਨੀ ਜਾਣਕਾਰੀ ਨਹੀਂ ਹੁੰਦੀ। ਅਤੇ ਉਹਦੇ ਹੇਠਾਂ ਵੀ ਜਿਹੜੇ ਸਾਡੇ ਰਾਜ ਸੀ ਮਚਲੇ ਹੋਏ ਨੇ, ਸਿਆਸੀ ਮਚਲੇ ਹੋਏ ਲੋਕ ਨੇ, ਉਹਨਾਂ ਦੀਆਂ ਕਈ ਤਹਿਾਂ ਛੁੱਪੀਆਂ ਹੁੰਦੀਆਂ ਨੇ। ਸੋ ਸਾਰੀਆਂ ਗੱਲਾਂ ਬਾਤਾਂ ਨੂੰ ਲੈ ਕੇ ਅੱਜ ਆਪਾਂ ਹਾਜ਼ਰ ਹੋਏ ਹਾਂ, ਤਾਂ ਸਾਡੇ ਸਾਰਿਆਂ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੁਕਰੀਆ ਖੁਸ਼ਵੀਰ ਜੀ। ਸਾਡੇ ਸਾਰੇ ਹੀ ਸਰੋਤਿਆਂ ਨੂੰ, ਖਾਸ ਕਰ ਨਿਊਜ਼ੀਲੈਂਡ ਔਰ ਆਸਟ੍ਰੇਲੀਆ ਦੇ ਜਿਹੜੇ ਸਰੋਤੇ ਹੈ, ਬੜੇ ਲੰਬੇ ਸਮੇਂ ਤੋਂ ਉਹਨਾਂ ਦੀ ਡਿਮਾਂਡ ਸੀ ਜੀ ਕਿ ਉਹਨਾਂ ਵਾਸਤੇ ਕੋਈ ਵਿਸ਼ੇਸ਼ ਪ੍ਰੋਗਰਾਮ ਦਿੱਤਾ ਜਾਵੇ ਜੀ। ਭਾਰਤ ਔਰ ਬਾਕੀ ਦੁਨੀਆ ਦਾ ਜਿਹੜਾ ਟਾਈਮ ਟੇਬਲ ਹੈ ਉਹਦਾ ਥੋੜ੍ਹਾ ਫਰਕ ਹੈ ਨਿਊਜ਼ੀਲੈਂਡ ਅਤੇ ਆਸਟ੍ਰੇਲੀਆ ਦੇ ਨਾਲ। ਸੋ ਉੱਥੇ ਕਈ ਵਾਰੀ ਜਿਹੜਾ ਟਾਈਮ ਦੀ ਬੜੀ ਅਪਸੈਟਿੰਗ ਹੁੰਦੀ ਸੀ ਜੀ। ਸੋ ਅਣਖੀਲਾ ਪੰਜਾਬ ਦੇ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਆਪਾਂ ਇਹ ਪ੍ਰੋਗਰਾਮ ਕਰੀਏ ਜੀ। ਮੈਨੂੰ ਸੇਵਾ ਦਾ ਮੌਕਾ ਦਿੱਤਾ, ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦਾ ਔਰ ਮੈਂ ਧੰਨਵਾਦ ਕਰਦਾ ਸਾਡੇ ਪ੍ਰਬੰਧਕਾਂ ਦਾ, ਸਾਡੇ ਸਰੋਤਿਆਂ ਦਾ, ਜਿਨ੍ਹਾਂ ਦਾ ਸਾਡੇ ਵਿੱਚ ਪਹਿਲਾਂ ਤੋਂ ਹੀ ਬੜਾ ਵਿਸ਼ਵਾਸ ਹੈ। ਕੋਸ਼ਿਸ਼ ਕਰਾਂਗੇ ਅਸੀਂ ਕਿ ਉਹਨਾਂ ਦੀ ਜਿਹੜੀ ਹੈਗੀ ਹੈ ਆਪਣੀ ਮਿੱਟੀ ਦਾ ਜਿਹੜਾ ਮੋਹ ਹੈ, ਖਾਸ ਕਰਕੇ ਜਿਹੜੇ ਪੰਜਾਬੀ ਹੈ, ਪੰਜਾਬ ਦੀ ਮਿੱਟੀ ਨਾਲ, ਭਾਰਤ ਦੀ ਮਿੱਟੀ ਨਾਲ ਜਿਹੜਾ ਮੋਹ ਹੈ, ਅਸੀਂ ਉਹਦੀ ਕਿਸੇ ਹੱਦ ਤੱਕ ਤ੍ਰਿਪਤੀ ਕਰਨ ਦਾ ਯਤਨ ਕਰਾਂਗੇ ਜੀ। ਅਤੇ ਮੈਂ ਤੁਹਾਡੇ ਜ਼ਰੀਏ ਸਾਰੇ ਹੀ ਸਰੋਤਿਆਂ ਨੂੰ, ਸਾਰੇ ਦਰਸ਼ਕਾਂ ਨੂੰ ਫਿਰ ਫਤਿਹ ਅਰਜ਼ ਕਰਦਾ, ਸਤਿ ਸ਼੍ਰੀ ਅਕਾਲ ਜੀ। ਜੀ ਜੀ, ਮਿਹਰਬਾਨੀ ਜੀ। ਇਹ ਸਾਡੀ ਖੁਸ਼ਕਿਸਮਤੀ ਹੈ ਕਿ ਤੁਸੀਂ ਅੱਜ ਸਾਡੇ ਨਾਲੋਂ ਖਬਰਾਂ ਦੀ ਪੜਚੋਲ ਕਰਨ ਦੇ ਲਈ। ਸੋ ਖਬਰਾਂ ਦੀ ਪੜਚੋਲ ਹੈ ਜਿਹੜੀ, ਆਪਾਂ ਸ਼ੁਰੂ ਕਰਦੇ ਹਾਂ ਤਾਂ ਜਿਹੜੀ ਸਭ ਤੋਂ ਅਹਿਮ ਖਬਰ ਹੈ, ਦੇਖੋ ਬੇਅਦਬੀ ਕਿਤੇ ਵੀ ਹੋਵੇ, ਸਾਡੇ ਪਰਿਵਾਰ 'ਚ ਹੋਵੇ, ਪਰ ਤੁਹਾਨੂੰ ਪਤਾ ਕਿ ਲੰਮੇ ਸਮੇਂ ਤੋਂ ਜਿਹੜਾ ਪੰਜਾਬ ਹੈ ਇਸ ਦੀ ਮਾਰ ਚੱਲ ਰਿਹਾ, ਅਤੇ ਬੇਅਦਬੀ ਕਾਂਡ ਨੂੰ ਲੈ ਕੇ ਹੀ ਮੈਂ ਅੱਜ ਜਿਹੜੀ ਪਹਿਲੀ ਖਬਰ ਹੈ ਉਹ ਲੈਣ ਜਾ ਰਹੀ ਹਾਂ। ਹੁਣ ਤੱਕ ਇਹ ਗੱਲ ਹਮੇਸ਼ਾ ਹੀ ਕਿਉਂ ਮਤਲਬ ਖਟਕਦੀ ਆਈ ਹੈ ਪੰਜਾਬੀਆਂ ਨੂੰ, ਅਤੇ ਇਸ ਵਾਸਤੇ SIT ਨੇ ਵੀ ਮਤਲਬ ਇੱਕ ਦਰਖਾਸਤ ਦੇਤੀ ਹੈਗੀ ਹੈ ਸੈਸ਼ਨ ਜੱਜ ਦੇ ਫਰੀਦਕੋਟ, ਕਿ ਹਰਵਿੰਦਰ ਸਿੰਘ ਸਿੰਧੀਆ ਜੀ ਜਿਹੜੇ ਜੱਜ ਨੇ, ਉਹਨਾਂ ਕੋਲ ਬੇਅਦਬੀ ਦੇ ਨਾਲ ਸੰਬੰਧਿਤ ਕੋਈ ਵੀ ਕੇਸ ਨਾ ਭੇਜਿਆ ਜਾਵੇ। ਖੁਸ਼ਬੀਰ ਜੀ, ਜਦੋਂ ਅਸੀਂ ਬੇਅਦਬੀ ਦਾ ਜ਼ਿਕਰ ਕਰਦੇ ਹਾਂ ਤਾਂ ਉਦੋਂ ਬੇਅਦਬੀ ਦਾ ਮਤਲਬ ਹੈ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ। ਬਿਲਕੁਲ। 2015 ਦੇ ਵਿੱਚ ਇਹ ਘਟਨਾਕ੍ਰਮ ਵਾਪਰਿਆ ਸੀ ਔਰ ਵਾਪਰਿਆ ਸੀ ਬਰਗਾੜੀ 'ਚ ਜੀ। ਕੁਛ ਸਮਾਂ ਪਹਿਲਾਂ ਉੱਤੋਂ ਬੁਰਜ ਜਵਾਹਰ ਸਿੰਘ ਵਾਲਾ ਪਿੰਡ ਹੈ, ਉੱਥੋਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਇੱਕ ਚੋਰੀ ਹੁੰਦੀ ਹੈ ਜੀ। ਬਾਅਦ ਦੇ ਵਿੱਚ ਉਸ ਇਲਾਕੇ ਦੇ ਵਿੱਚ ਇਸ਼ਤਿਹਾਰ ਲੱਗਦੀ ਹੈ, ਜਿਨ੍ਹਾਂ ਦੇ ਰਾਹੀਂ ਸੰਗਤ ਨੂੰ ਇਹ ਚੁਣੌਤੀ ਦਿੱਤੀ ਗਈ ਸੀ ਕਿ ਜੇ ਤੁਹਾਡੇ ਗੁਰੂ ਦੇ ਵਿੱਚ ਦਮਖਮ ਹੈ ਉਹ ਰਿਹਾਅ ਹੋ ਕੇ ਦਿਖਾਵੇ, ਜੇ ਤੁਹਾਡੇ ਵਿੱਚ ਪਹੁੰਚ ਹੈ ਤੁਸੀਂ ਆਪਣੇ ਗੁਰੂ ਨੂੰ ਰਿਹਾਅ ਕਰਵਾਓ, ਨਹੀਂ ਤਾਂ ਤੁਸੀਂ ਸਾਡੇ ਫਲਾਂ ਡੇਰੇ 'ਚ ਜਾਓ, 10,000 ਰੁਪਈਆ ਤੁਹਾਨੂੰ ਇਨਾਮ ਵੀ ਮਿਲੂਗਾ ਅਤੇ ਤੁਹਾਡਾ ਗੁਰੂ ਗ੍ਰੰਥ ਸਾਹਿਬ ਜਿਹੜਾ ਮੁਕਤ ਕਰ ਦਿੱਤਾ ਜਾਊਗਾ ਜੀ। ਅਤੇ ਉਹ ਚੀਜ਼ ਅੱਜ ਵੀ ਰੜਕਦੀ ਹੈ, ਚੀਜ਼ ਰੜਕਦੀ
ਪੰਜਾਬੀਆਂ ਨੇ ਦੇਖੋ ਜਾਨ ਲਾਤੀ ਸੀ ਉਸ ਥਾਂ ਦੇ ਉੱਤੇ ਹਨਾ, ਘਰ ਬਾਰ ਛੱਡ ਕੇ ਬੈਠ ਗਏ ਸੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਮਤਲਬ ਅਸੀਂ ਅਰਦਾਸ ਕਰਦੇ ਸੀ ਕਿ ਸਾਡੇ ਗੁਰੂ ਦਾ ਸਤਿਕਾਰ ਹਮੇਸ਼ਾ ਹੀ ਬਰਕਰਾਰ ਹੈ, ਬਰਕਰਾਰ ਹੀ ਰਹਿਣਾ, ਪਰ ਇਸ ਤਰ੍ਹਾਂ ਦੀ ਕੁਤਾਹੀ ਕਰਨ ਵਾਲਿਆਂ ਨੂੰ ਬਚਾਇਆ ਨਾ ਜਾਵੇ। ਇਹਨੂੰ ਖੁਸ਼ਬੀਰ ਜੀ ਆਪਾਂ ਕੁਤਾਹੀ ਨਹੀਂ ਕਹਿ ਸਕਦੇ, ਇਹਨੂੰ ਕਹਾਂਗੇ ਬੱਜਰ ਅਪਰਾਧ। ਬੱਜਰ ਅਪਰਾਧ, ਬੱਜਰ ਅਪਰਾਧ, ਬਹੁਤ ਭਿਆਨਕ ਅਪਰਾਧ, ਕਿਉਂਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ, ਜਿਨ੍ਹਾਂ ਨੂੰ ਸਿੱਖ ਭਾਈਚਾਰਾ ਅੰਗ ਕਹਿੰਦੇ ਆ, ਆਮ ਤੌਰ 'ਤੇ ਲੋਕ ਉਹਨਾਂ ਨੂੰ ਪੱਤਰੇ ਕਹਿ ਦਿੰਦੇ ਆ ਜੀ, ਉਹ ਬਰਗਾੜੀ ਦੀਆਂ ਗਲੀਆਂ ਦੇ ਵਿੱਚ ਫਾੜ ਕੇ ਸੁੱਟੇ ਗਏ ਸੀ ਜੀ। ਉਹ ਚੀਜ਼ ਬਰਦਾਸ਼ਤ ਨਹੀਂ ਹੋਈ, ਉਹਦੇ ਬਰਦਾਸ਼ਤ ਨਾ ਹੋਣ ਦਾ ਨਤੀਜਾ ਕੀ ਹੋਇਆ ਕਿ ਸਿੱਖ ਸੰਗਤਾਂ ਨੇ ਸਿੱਖ ਪ੍ਰਚਾਰਕਾਂ ਦੀ ਅਗਵਾਈ ਹੇਠ ਕੋਟਕਪੂਰਾ ਦੇ ਚੌਕ ਵਿੱਚ ਇੱਕ ਧਰਨਾ ਦਿੱਤਾ ਜੀ। ਫਿਰ ਉਸ ਧਰਨੇ ਨੂੰ ਚੁਕਵਾਉਣ ਵਾਸਤੇ ਜੋ ਤਸ਼ੱਦਦ ਹੋਇਆ, ਜੋ ਉੱਥੇ ਸੰਗਤਾਂ ਦੇ ਉੱਤੇ ਡਾਂਗ ਫੇਰੀ ਗਈ, ਗੰਦਾ ਪਾਣੀ ਸੁੱਟਿਆ ਗਿਆ, ਇੱਥੋਂ ਤੱਕ ਕਿ ਗੋਲੀਆਂ ਵੀ ਚਲਾਈਆਂ ਗਈਆਂ, ਬਿਲਕੁਲ, ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਹੀ ਘਿਨਾਉਣਾ ਅਪਰਾਧ ਦਾ ਦੂਜਾ ਪੜਾਅ ਸੀ। ਬਿਲਕੁਲ। ਤੀਜਾ ਪੜਾਅ ਇਹ ਹੁੰਦਾ ਕਿ ਉੱਥੋਂ ਕੁਛ ਲੋਕ ਜਿਹੜੇ ਸੀ ਉਹ ਆਪਣੀ ਜਾਨ ਬਚਾਉਣ ਵਾਸਤੇ ਖਿਸਕੇ, ਉਹ ਵਹਿਬਲ ਕਲਾਂ ਵਾਲੇ ਪਾਸੇ ਨੂੰ ਆ ਗਏ। ਹਾਂਜੀ। ਔਰ ਵਹਿਬਲ ਕਲਾਂ ਗੁਰੂ ਘਰ ਦੇ ਸਾਹਮਣੇ ਲੋਕਾਂ ਨੇ ਉਹਨਾਂ ਨੂੰ ਬਿਠਾ ਕੇ, ਕਿਉਂਕਿ ਰਾਤ ਦੇ ਭੁੱਖਣ ਪਾਣੀ ਸੀ, ਲੰਗਰ ਪਾਣੀ ਛਕਾਇਆ ਕਿ ਤੁਸੀਂ ਲੰਗਰ ਪਾਣੀ ਛਕੋ ਜੀ। ਫਿਰ ਉੱਥੇ ਗੋਲੀ ਚੱਲਦੀ ਹੈ। ਹਾਂ, ਗੋਲੀ ਉੱਥੇ ਚੱਲੀ ਸੀ। ਉੱਥੇ ਗੋਲੀ ਚੱਲਦੀ ਹੈ, ਉੱਥੇ ਦੋ ਬੰਦੇ ਸ਼ਹੀਦ ਹੋ ਜਾਂਦੇ ਹੈ, ਸਹੀ, ਦੋ ਬੰਦੇ ਮਾਰੇ ਜਾਂਦੇ ਹੈ। ਇਸ ਮਾਮਲੇ ਦੇ ਵਿੱਚ ਜਿਹੜਾ ਸਭ ਤੋਂ ਅਪਰਾਧਿਕ ਪੱਖ ਮੈਂ ਹੋਰ ਕਹਿਣਾ ਚਾਹੂੰਗਾ, ਉਹ ਇਹ ਹੈ ਕਿ ਉਸ ਵੇਲੇ ਦੀ ਸਰਕਾਰ ਨੇ ਜਿਹੜੀ FIR ਦਰਜ ਕੀਤੀ ਸੀ ਦੋ ਬੰਦਿਆਂ ਦੇ ਮਰਨ ਵਾਲੀ, ਉਹਦੇ ਵਿੱਚ ਲਿਖਿਆ ਸੀ ਅਣਪਛਾਤੀ ਪੁਲਿਸ ਵੱਲੋਂ ਚਲਾਈਆਂ ਹੋਈਆਂ ਗੋਲੀਆਂ। ਨਾਲੇ ਪੁਲਿਸ ਨਾਲੇ ਅਣਪਛਾਤੀ, ਜਿਵੇਂ ਪੰਜਾਬ ਦੇ ਵਿੱਚ ਪਤਾ ਨਹੀਂ ਅਸਮਾਨ ਤੋਂ ਪੁਲਿਸ ਡਿੱਗ ਪਈ ਸੀਗੀ, ਇਹਨਾਂ ਨੂੰ ਇਹ ਨਹੀਂ ਪਤਾ ਵੀ ਸਾਡੇ ਹੇਠਾਂ ਕੰਮ ਕੌਣ ਕਰ ਰਿਹਾ, ਅਸੀਂ ਕਿਹਨਾਂ ਦੀ ਵਾਗਡੋਰ ਆਪਦੇ ਹੱਥ 'ਚ ਲਈ ਆ, ਹਲੇ ਵੀ ਅਣਪਛਾਤੀ ਨਹੀਂ। ਉਹ ਜਾਣ ਬੁੱਝ ਕੇ ਉਸ ਗੁਨਾਹ ਨੂੰ ਛੁਪਾਉਣ ਵਾਸਤੇ ਇੱਕ ਪਲਾਨਿੰਗ ਸੀ ਜੀ, ਜਿਹੜੀ ਸਿਖਰਲੇ ਲੈਵਲ ਤੋਂ ਲੈ ਕੇ ਹੇਠਾਂ ਤੱਕ ਇੱਕ ਪਲਾਨਿੰਗ ਰਚੀ ਬਣਾਈ ਗਈ ਸੀ, ਇੱਕ ਸਾਜਿਸ਼ ਰਚੀ ਗਈ ਸੀ, ਇਸੇ ਕਰਕੇ ਅਣਪਛਾਤੀ ਪੁਲਿਸ ਗਿਆ। ਚਲੋ ਆਪਾਂ ਬਹੁਤਾ ਲੰਬਾ ਨਾ ਕਰੀਏ, ਬਾਅਦ ਦੇ ਵਿੱਚ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਆਉਂਦੀ ਹੈ, ਉਸ ਰਿਪੋਰਟ ਦੇ ਆਧਾਰ ਦੇ ਉੱਤੇ ਕੇਸ ਰਜਿਸਟਰ ਹੁੰਦਾ ਹੈ ਕੋਟਕਪੂਰੇ ਦੇ ਵਿੱਚ, ਦੁਬਾਰਾ ਕੇਸ ਰਜਿਸਟਰ ਹੁੰਦਾ ਅਤੇ ਉਸ ਕੇਸ ਦੇ ਸੰਬੰਧ ਵਿੱਚ ਕੁਝ ਗ੍ਰਿਫਤਾਰੀਆਂ ਹੁੰਦੀਆਂ ਜੀ। ਪਹਿਲੀ ਗ੍ਰਿਫਤਾਰੀ ਉਹਦੇ ਵਿੱਚ ਹੁੰਦੀ ਹੈ ਪਰਮਰਾਜ ਸਿੰਘ ਉਮਰਾਨਗਲ, ਉਮਰਾਨਗਲ ਜੀ, ਜਿਹੜੇ IG ਸੀ, ਹਾਲਾਂਕਿ ਉਹ ਕਮਿਸ਼ਨਰ ਲੁਧਿਆਣਾ ਸੀ, ਉਹਨਾਂ ਦੀ ਸਪੈਸ਼ਲ ਡਿਊਟੀ ਉੱਥੇ ਲਾਈ ਗਈ ਜੀ, ਔਰ ਉਹਨਾਂ ਨੇ ਹੀ ਸਾਰੀ ਇਹ ਕਮਾਂਡ ਕੀਤੀ ਸੀ। ਉਹਦੇ ਨਾਲ ਹੁੰਦੇ ਸੀ ਮਿਸਟਰ ਚਰਨਜੀਤ ਸਿੰਘ ਸ਼ਰਮਾ SSP ਮੋਗਾ ਜੀ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਕੁਝ ਹੋਰਾਂ ਲੋਕਾਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ, ਔਰ ਹੁਣ ਉਹ SIT ਨੇ ਇੱਕ ਨਵੀਂ ਚਾਰਜਸ਼ੀਟ ਪੇਸ਼ ਕੀਤੀ, ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ। ਕੌਣ ਗ੍ਰਿਫਤਾਰ ਕੀਤੇ? ਮਿਸਟਰ ਸੁਹੇਲ ਸਿੰਘ ਬਰਾੜ। ਸੁਹੇਲ ਸਿੰਘ ਬਰਾੜ ਇੱਕ ਪੋਲੀਟੀਕਲ ਫੈਮਿਲੀ ਦੇ ਨਾਲ ਰਿਲੇਟਡ ਹੈ, ਉਹਦੇ ਫਾਦਰ ਸੁਰਿੰਦਰ ਇਕਬਾਲ ਸਿੰਘ ਬਰਾੜ ਆਪਣੇ ਜ਼ਮਾਨੇ ਦੇ ਬਹੁਤ ਵੱਡੇ ਵਕੀਲ ਹੋਇਆ ਕਰਦੇ ਸੀ ਜੀ। ਉਹਨਾਂ ਦਾ ਬਹੁਤ ਨਿੱਘਾ ਪ੍ਰੇਮ ਹੁੰਦਾ ਸੀ ਸਰਦਾਰ ਜਗਮੀਤ ਸਿੰਘ ਬਰਾੜ ਨਾਲ, ਜਿਹੜੇ ਪਾਰਲੀਮੈਂਟ ਦੇ ਮੈਂਬਰ ਰਹੇ ਹੈ। ਉਹ ਸਰਦਾਰ ਸੁਖਵੀਰ ਸਿੰਘ ਬਾਦਲ ਦੇ ਜਮਾਤੀ ਵੀ ਹੈ। ਅੱਛਾ। ਔਰ ਉਹਨਾਂ ਦਾ ਇਹ ਬੇਟਾ ਹੈ ਸੁਹੇਲ ਸਿੰਘ ਬਰਾੜ, ਉਹਦੀ ਗ੍ਰਿਫਤਾਰੀ ਹੁੰਦੀ ਹੈ ਜੀ। ਉਹ ਤੋਂ ਬਾਅਦ ਪੰਕਜ ਅੱਛਾ ਨਾਂ ਦਾ ਇੱਕ ਮੋਟਰਿਸਟ ਹੈ ਜਿਹਦੇ ਕੋਲ ਇੱਕ ਕਾਰਾਂ ਦੀ ਕੰਪਨੀ ਹੈ, ਉਹਦੀ ਗ੍ਰਿਫਤਾਰੀ ਹੁੰਦੀ ਹੈ। ਇਲਜ਼ਾਮ ਕੀ ਹੈ? ਇਲਜ਼ਾਮ ਇਹ ਹੈ ਕਿ ਪੁਲਿਸ ਨੇ ਜਿਹੜੀ ਸਟੋਰੀ ਬਣਾਈ ਸੀ ਕਿ ਸਾਨੂੰ ਗੋਲੀ ਇਸ ਕਰਕੇ ਚਲਾਉਣੀ ਪੈ ਗਈ ਕਿਉਂਕਿ ਸਾਡੇ 'ਤੇ ਭੀੜ ਨੇ ਹਮਲਾ ਕਰਤਾ, ਭੀੜ ਨੇ ਸਾਡੇ 'ਤੇ ਗੋਲੀਆਂ ਚਲਾਈਆਂ, ਔਰ ਪੁਲਿਸ ਦੀ ਜਿਪਸੀ ਦੇ ਵਿੱਚ ਗੋਲੀਆਂ ਮਾਰੀਆਂ ਜਾਂਦੀਆਂ। ਉਹ ਮਾਰੀਆਂ ਕਿੱਥੇ ਗਈਆਂ? ਸੁਹੇਲ ਸਿੰਘ ਬਰਾੜ ਦੇ ਘਰ। ਹਾਂਜੀ। ਨਤੀਜਾ ਇਹ ਹੋਇਆ ਕਿ ਸੁਹੇਲ ਬਰਾੜ ਦੀ ਗ੍ਰਿਫਤਾਰੀ ਹੁੰਦੀ ਹੈ, ਪੰਕਜ ਦੀ ਗ੍ਰਿਫਤਾਰੀ ਹੁੰਦੀ ਹੈ, ਔਰ ਉਸ ਵੇਲੇ ਜਿਹੜੇ ਸਿਟੀ ਕੋਟਕਪੂਰਾ ਦੇ SHO ਸੀ ਗੁਰਦੀਪ ਸਿੰਘ ਪੰਧੇਰ, ਉਹਦੀ ਗ੍ਰਿਫਤਾਰੀ ਹੁੰਦੀ ਹੈ। ਠੀਕ ਹੈ ਜੀ। ਇਹ ਸਾਰੇ ਕੇਸ ਜਾਂਦੇ ਕਿੱਥੇ? ਇਹ ਸਾਰੇ ਕੇਸ ਜਾਂਦੇ ਹਰਵਿੰਦਰ ਸਿੰਘ ਸਿੰਧੀਆ, ਜਿਹੜੇ ਉੱਥੇ ਦੇ ਜੁਡੀਸ਼ੀਅਲ ਮੈਜਿਸਟ੍ਰੇਟ ਹੈ, ਉਹਨਾਂ ਦੀ ਅਦਾਲਤ। ਨਹੀਂ, ਹੁਣ ਇਹ ਗੱਲ ਸਮਝ ਨਹੀਂ ਆ ਰਹੀ ਸਾਡੇ ਸਾਰਿਆਂ ਦੇ ਕਿ ਉੱਥੇ ਹੀ ਕਿਉਂ ਜਾਂਦੇ ਨੇ। ਇਸ ਵੇਲੇ ਛੁੱਟੀਆਂ, ਕੋਰਟ ਦੇ ਵਿੱਚ ਛੁੱਟੀਆਂ ਸੀ, ਲਾਕਡਾਊਨ ਚੱਲਦਾ ਸੀ ਜੀ, ਪੋਸੀਬਲ ਹੈ ਵੀ ਉਹ ਡਿਊਟੀ ਮੈਜਿਸਟ੍ਰੇਟ ਹੋਣ ਜੀ, ਉਹਨਾਂ ਦੇ ਕੋਲ ਉਹ ਗਈ ਸੀ ਜੀ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਅਗਾਂਹ ਤੋਂ ਫਿਰ SIT ਦੇ ਜਿਹੜੇ ਬਹੁਤ ਸਰਕਰਦਾ ਮੈਂਬਰ ਆ ਕੰਵਰ ਵਿਜੇ ਪ੍ਰਤਾਪ ਸਿੰਘ, ਹਾਂਜੀ, ਜਿਹੜੇ IG ਹੈ ਜੀ, ਕੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਐਪਲੀਕੇਸ਼ਨ ਦਿੱਤੀ ਜੀ। ਉਹ ਐਪਲੀਕੇਸ਼ਨ ਕਿੱਥੇ ਦਿੱਤੀ? ਐਪਲੀਕੇਸ਼ਨ ਦਿੱਤੀ ਹੈ ਸੈਸ਼ਨ ਜੱਜ ਫਰੀਦਕੋਟ ਨੂੰ। ਠੀਕ ਹੈ। ਬੇਨਤੀ ਉਹਨੇ ਇਹ ਕੀਤੀ ਹੈ ਕਿ ਅਗਾਂਹ ਨੂੰ ਬੇਅਦਬੀ ਦਾ ਕੋਈ ਵੀ ਜਿਹੜਾ ਕੇਸ ਆਵੇ ਉਹ ਕਿਰਪਾ ਕਰਕੇ ਹਰਵਿੰਦਰ ਸਿੰਘ ਸਿੰਧੀਆ ਜੱਜ ਦੀ ਕੋਰਟ ਵਿੱਚ ਨਾ ਭੇਜਿਆ ਜਾਵੇ। ਇਹ ਨੌਬਤ ਕਿਉਂ ਆ ਰਹੀ ਹੈ ਸਾਨੂੰ? ਇਹ ਨੌਬਤ ਇਸ ਕਰਕੇ ਆ ਰਹੀ ਹੈ ਕਿ ਉਸ ਐਪਲੀਕੇਸ਼ਨ ਦੇ ਵਿੱਚ ਹੀ ਲਿਖਿਆ ਹੋਇਆ ਕੰਵਰ ਵਿਜੇ ਪ੍ਰਤਾਪ ਸਿੰਘ ਨੇ ਕਿ ਮਿਸਟਰ ਸਿੰਧੀਆ ਜਿਹੜੇ ਹੈਗੇ ਇਹਨਾਂ ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰਕ ਮਿੱਤਰ ਹੈ। ਅੱਛਾ। ਹੁਣ ਪਰਿਵਾਰਕ ਮਿੱਤਰਤਾ ਕੀ ਹੈ? ਹੁਣ ਮੇਰੀ ਗੱਲ ਸੁਣੋ, ਜਦੋਂ ਦੇ ਅਸੀਂ ਮਤਲਬ ਕਿੰਨੇ ਵਰੇ ਹੋ ਗਏ ਇਸ ਗੱਲ ਨੂੰ ਸੁਣਦੇ ਹੋਏ, ਕਿੰਨੀਆਂ ਖਬਰਾਂ ਆਈਆਂ ਨੇ, ਹਨਾ। ਪਹਿਲੀ ਗੱਲ ਤਾਂ ਇੱਕ ਅੰਗਰੇਜ਼ੀ ਦੀ ਕਹਾਵਤ ਹੈ, ਜਸਟਿਸ ਡਿਲੇਡ ਇਜ਼ ਜਸਟਿਸ ਡਿਨਾਈਡ, ਮਤਲਬ ਤੁਸੀਂ
हक सानू देना ही नहीं चाहते, न्याय सानू देना ही नहीं चाहते। पर उत्थे बार बार जिहड़ा बादल्स दा जिक्र आउंदा, क्यों बादल्स दा नाम इहदे नाल आ रहा है? मतलब किते ना किते मतलब जदों इस तरह के हवाले जे मिलन लगते ने तो उदों कोई ना कोई देश दे विच या फिर पंजाब दे विच अजिही घटना हुंदी है कि सारे दा ध्यान दूसरे पासे कर दिता जांदा है ना। तो हुण तां सिद्धम सिद्धी ही एप्लीकेशन उहनां नूं दायर करनी पैगी। कमर विजय प्रताप सिंह ने सुखबीर सिंह बादल नूं भी ਪੁੱਛਗਿੱਛ ਕੀਤੀ ਹੈ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਪੁੱਛਗਿੱਛ ਕੀਤੀ ਹੈ। ਆਪਣੀ ਐਪਲੀਕੇਸ਼ਨ ਦੇ ਵਿੱਚ ਵੀ ਉਹਨੇ ਇਹੀ ਗੱਲ ਕਹੀ ਹੈ ਕਿ ਇਹਨਾਂ ਦੀ ਪੁੱਛਗਿੱਛ ਤੋਂ ਇਹ ਪਤਾ ਲੱਗਦਾ ਕਿ ਕਿਤੇ ਨਾ ਕਿਤੇ ਇਨਵੋਲਵਮੈਂਟ ਸਰਕਾਰ ਦੀ ਹੈ। ਠੀਕ ਹੈ, ਇਸ ਲਈ ਜੇ ਹੁਣ ਅਗਾਂਹ ਅਸੀਂ ਅਗਲੀ ਚਾਰਜਸ਼ੀਟ ਪੇਸ਼ ਕਰਨੀ ਹੈ ਤਾਂ ਉਹ ਕੇਸ ਵੀ ਅਗਰ ਸਿੰਧੀਆ ਸਾਹਿਬ ਕੋਲ ਚਲਾ ਗਿਆ ਤਾਂ ਇਹਦੇ ਨਾਲ ਜਿਹੜਾ ਹੈਗਾ ਜਸਟਿਸ ਜਿਹੜਾ ਹੋਰ ਡਿਲੇ ਹੋਊਗਾ, ਜਸਟਿਸ ਮਿਲ ਨਹੀਂ ਸਕਣਾ ਜੀ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਸਿੰਧੀਆ ਸਾਹਿਬ ਦੀ ਨੇੜਤਾ ਕੀ ਹੈ ਪ੍ਰਕਾਸ਼ ਸਿੰਘ ਬਾਦਲ ਜੀ ਜੀ। ਇੱਕ ਬੜੀ ਅਜੀਬ ਗੱਲ ਹੈ, ਆਮ ਤੌਰ 'ਤੇ ਪ੍ਰਕਾਸ਼ ਸਿੰਘ ਬਾਦਲ ਦੇ ਜਿਹੜੇ ਫੋਲੋਅਰ ਹੈ, ਜਿਹੜੇ ਉਹਨਾਂ ਦੇ ਸ਼ੁਭ ਚਿੰਤਕ ਹੈ, ਉਹ ਉਹਨਾਂ ਨੂੰ ਪੰਜਾਬ ਦਾ ਨੈਲਸਨ ਮੰਡੇਲਾ ਕਹਿੰਦੇ। ਹਾਂਜੀ, ਨੈਲਸਨ ਮੰਡੇਲਾ ਉਹ ਸ਼ਖਸ ਸੀ, ਦੱਖਣੀ ਅਫਰੀਕਾ ਦਾ ਬਹੁਤ ਵੱਡਾ ਲੀਡਰ ਸੀ, ਉੱਥੋਂ ਦਾ ਨੈਸ਼ਨਲਿਸਟ ਲੀਡਰ ਸੀ, ਜਿਸ ਬੰਦੇ ਨੂੰ ਉੱਥੋਂ ਦੀ ਹਕੂਮਤ ਨੇ 27 ਸਾਲ ਇੱਕ ਕਾਲ ਕੋਠੜੀ ਦੇ ਵਿੱਚ ਜੇਲ੍ਹ 'ਚ ਰੱਖਿਆ ਸੀ। ਹਾਂਜੀ, 27 ਸਾਲਾਂ ਬਾਅਦ ਉਹ ਰਿਹਾਅ ਹੁੰਦੇ ਆ, ਬਾਅਦ ਦੇ ਵਿੱਚ ਉਹ ਦੱਖਣੀ ਅਫਰੀਕਾ ਦੇ ਰਾਸ਼ਟਰਪਤੀ ਵੀ ਬਣਦੇ ਹੈ ਜੀ। ਔਰ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੀ ਕੈਦ ਕੱਟੀ ਹੈ ਉਹ ਕਹਿਣ ਨੂੰ ਤਾਂ ਕਹੀ, ਕੋਈ ਕਹਿੰਦਾ ਜੀ 17-18 ਸਾਲ ਕੱਟੀ ਹੈ, ਕੋਈ ਕਹਿੰਦਾ 18 ਸਾਲ ਕੱਟੀ ਹੈ, ਲੇਕਿਨ ਮੈਨੂੰ ਪਤਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਟੋਟਲ ਕੈਦ 4.5 ਸਾਲ ਤੋਂ ਵੱਧ ਨਹੀਂ ਬਣਦੀ। ਕੀ ਉਹ ਕੈਦ ਵਰਗੀ ਕੈਦ ਸੀ? ਨਹੀਂ ਨਹੀਂ, ਇਹੀ ਗੱਲ ਨੈਲਸਨ ਮੰਡੇਲਾ ਵਰਗੀ ਕੈਦ ਸੀ ਉਹ, ਸਾਨੂੰ ਇਹ ਵੀ ਥੋੜਾ ਜਿਹਾ ਸਪਸ਼ਟ ਕਰ ਦਿਓ। ਇਹੀ ਚੀਜ਼ ਦੱਸ ਰਿਹਾ ਕਿ ਜਿਸ ਬੰਦੇ ਦਾ ਕੰਟੈਕਟ ਕਨੈਕਸ਼ਨ ਜੁੜਦਾ ਹੈ ਸਿੰਧੀਆ ਸਾਹਿਬ ਨਾਲ ਜੀ, ਸਿੰਧੀਆ ਸਾਹਿਬ ਕਿੱਥੇ ਮੈਰਿਡ ਹੈ? ਸਿੰਧੀਆ ਸਾਹਿਬ ਬਾਦਲ ਪਿੰਡ 'ਚ ਮੈਰਿਡ ਹੈ। ਬਿਲਕੁਲ, ਕਿਹਦੇ ਮੈਰਿਡ ਹੈ? ਉਹ ਕਾਲਾ ਨਾਂ ਦੇ ਬੰਦੇ ਨੂੰ ਦੀ ਬੇਟੀ ਨੂੰ ਵਿਆਹੇ ਹੋਏ ਜੀ। ਕਾਲਾ ਕਾਲਾ ਕੌਣ ਹੈ? ਕਾਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਸੋਈਆ ਹੈ। ਅੱਛਾ, ਔਰ ਇਹ ਰਸੋਈਆ ਇਕੱਲਾ ਪਰਿਵਾਰ ਤੱਕ ਸੀਮਤ ਨਹੀਂ, ਘਰ ਤੱਕ ਸੀਮਤ ਨਹੀਂ। ਜਦੋਂ ਪ੍ਰਕਾਸ਼ ਸਿੰਘ ਬਾਦਲ ਜੇਲ੍ਹ 'ਚ ਜਾਂਦੇ ਹੁੰਦੇ ਸੀ, ਇਹਨਾਂ ਨੂੰ ਕਿਸੇ ਰੈਸਟ ਹਾਊਸ 'ਚ ਰੱਖਿਆ ਜਾਂਦਾ ਸੀ ਜਾਂ ਇਹਨਾਂ ਨੂੰ ਜੇਲ੍ਹ 'ਚ ਰੱਖਿਆ ਜਾਂਦਾ ਸੀ, ਕਾਲਾ ਵੀ ਨਾਲ ਹੀ ਜਾਂਦਾ ਸੀ। ਜੇਲ੍ਹ ਦੇ ਵਿੱਚ ਵੀ ਪੱਕਾ ਰਸੋਈਆ ਇਹ ਹੁੰਦਾ ਸੀ। ਠੀਕ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ 1997 ਦੇ ਵਿੱਚ ਬਣਦੇ ਆ ਪੰਜਾਬ ਦੇ ਮੁੱਖ ਮੰਤਰੀ ਜੀ। ਕਿੰਨਵੀਂ ਵਾਰ? ਤੀਜੀ ਵਾਰੀ। ਜਦੋਂ ਤੀਜੀ ਵਾਰੀ ਮੁੱਖ ਮੰਤਰੀ ਬਣਦੇ ਆ ਤੇ ਉਸ ਯੁੱਗ ਦੇ ਵਿੱਚ ਹੀ ਹਰਵਿੰਦਰ ਸਿੰਘ ਸਿੰਧੀਆ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਭਰਤੀ ਕੀਤਾ ਜਾਂਦਾ ਹੈ। ਠੀਕ, ਕੌਣ ਕਰਦੇ ਆ? ਮਿਸਟਰ ਰਵੀ ਸਿੱਧੂ। ਰਵੀ ਸਿੱਧੂ ਕੌਣ ਹੈ? ਬਹੁਤ ਚਰਚਿਤ ਕੇਸ ਹੋਇਆ ਸੀ, ਰਵੀ ਸਿੱਧੂ ਉਹ ਸ਼ਖਸ ਹੈ ਜਿਹਨੂੰ ਨੌਕਰੀਆਂ ਬਦਲੇ ਪੈਸੇ ਲੈਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਸੀ ਵਿਜੀਲੈਂਸ ਬਿਊਰੋ ਨੇ। ਪੰਜਾਬ ਦਾ ਬੱਚਾ ਜਾਂਦਾ ਰਵੀ ਸਿੱਧੂ ਨੂੰ, ਹਿੱਲ ਗਏ ਸੀ ਅਸੀਂ ਸਾਰੇ। ਤੁਸੀਂ ਦੇਖਿਆ ਹੋਣਾ ਉਸ ਵੇਲੇ ਕਿ ਜਦੋਂ ਲੋਕਰ ਖੋਲਦੇ ਸੀ ਤੇ ਨੋਟਾਂ ਦੇ ਢੇਰ ਐ ਡਿੱਗਦੇ ਹੁੰਦੇ ਸੀ ਜਿਵੇਂ ਗੜੇ ਡਿੱਗਦੇ ਜੀ। ਉਸ ਤੋਂ ਬਾਅਦ ਨਾ ਸਾਡੇ ਵਰਗੇ ਡਰ ਗਏ ਵੀ ਸਰਕਾਰੀ ਨੌਕਰੀ ਖਬ ਨਹੀਂ ਆਈ ਮਿਲਣੀ ਆ, ਵੀ ਲੋੜ ਹੀ ਨਹੀਂ ਉਸ ਪਾਸੇ ਜਾਣ ਦੀ, ਸਾਨੂੰ ਇੰਨਾ ਕੁ ਡਰਾ ਦਿੱਤਾ ਗਿਆ। ਪੜ੍ਹੇ ਲਿਖੇ ਲੋਕ ਜਿਹੜੇ ਫਰਸਟ੍ਰੇਟ ਹੋ ਗਏ ਸੀ ਜੀ ਜੀ, ਕਿ ਸਾਨੂੰ ਕੀ ਲੋੜ ਆ, ਅਸੀਂ ਕਿਉਂ ਪੜਾਂਗੇ, ਕਿਵੇਂ ਸਾਨੂੰ ਨੌਕਰੀ ਤਾਂ ਮਿਲਣੀ ਨਹੀਂ, ਨੌਕਰੀਆਂ ਦਾ ਪੈਸੇ ਵਾਲੇ ਨਹੀਂ ਲੈ ਜਾਣੀ। ਹਰਵਿੰਦਰ ਸਿੰਘ ਸਿੰਧੀਆ ਨੂੰ ਉਸ ਵੇਲੇ ਡਿਸਮਿਸ ਕਰ ਦਿੱਤਾ ਸੀ ਜੀ, ਹੋਰਾਂ ਨੂੰ ਵੀ ਡਿਸਮਿਸ ਕਰਤਾ ਸੀ ਜੀ। ਬਾਅਦ ਦੇ ਵਿੱਚ ਇੱਕ ਵੱਡੀ ਅਦਾਲਤ ਵਿੱਚ ਗਏ, ਵੱਡੀ ਅਦਾਲਤ ਨੇ ਇਹਨਾਂ ਨੂੰ ਰੀਸਟੇਟ ਕਰਤਾ ਜੀ। ਹੁਣ ਉਹ ਪ੍ਰਮੋਟ ਵੀ ਹੋ ਗਏ, ਹੁਣ ਉਹ ਸੀਨੀਅਰ ਮੈਜਿਸਟ੍ਰੇਟ ਬਣ ਗਏ, ਫਰੀਦਕੋਟੋਂ ਲੱਗੇ ਹੋਏ। ਅੱਛਾ, ਇੱਥੇ ਹੁਣ ਐਸਆਈਟੀ ਨੂੰ ਇਹ ਖਦਸ਼ਾ ਹੈ ਕਿ ਕੱਲ ਨੂੰ ਜਦੋਂ ਬਾਦਲ ਪਰਿਵਾਰ ਦਾ ਨਾਂ ਇਹਦੇ 'ਚ ਆ ਸਕਦਾ, ਇਸ਼ਾਰਾ ਕਰਤਾ ਕਮਰ ਵਿਜੇ ਪ੍ਰਤਾਪ ਸਿੰਘ ਨੇ ਕਿ ਉਹਨਾਂ ਦਾ ਨਾਂ ਵੀ ਇਸ ਕੇਸ ਦੇ ਵਿੱਚ ਆ ਸਕਦਾ ਹੈ, ਤੇ ਜੇ ਉਹਨਾਂ ਦਾ ਨਾਂ ਆ ਗਿਆ, ਉਹਨਾਂ ਦੇ ਰਸੋਈਏ ਦਾ ਜਵਾਈ ਜੱਜ ਹੋਇਆ ਜੀ, ਉੱਥੋਂ ਫਿਰ ਇਨਸਾਫ ਕਿਵੇਂ ਮਿਲੂਗਾ? ਇਸ ਕਰਕੇ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਹੈ ਕਿ ਕਿਰਪਾ ਕਰਕੇ ਜਿਹੜਾ ਨਵਾਂ ਕੇਸ ਆਵੇ ਉਹ ਸਿੰਧੀਆ ਸਾਹਿਬ ਦੀ ਅਦਾਲਤ ਨੂੰ ਭੇਜਿਆ ਜਾਵੇ ਜੀ ਜੀ ਜੀ। ਸੈਸ਼ਨ ਜੱਜ ਫਰੀਦਕੋਟ ਨੇ ਸਿੰਧੀਆ ਸਾਹਿਬ ਤੋਂ ਕਮੈਂਟਸ ਮੰਗ ਲਏ ਜੀ ਕਿ ਤੁਸੀਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ। ਹੁਣ ਸਿੰਧੀਆ ਸਾਹਿਬ ਨੇ ਜਵਾਬ ਦੇਣਾ ਹੈ ਜੀ, ਉਹ ਇਸ ਗੱਲ ਤੋਂ ਤਾਂ ਮੁਨਕਰ ਨਹੀਂ ਹੋ ਸਕਦੇ ਕਿ ਉਹ ਕਾਲੇ ਦੇ ਜਵਾਈ ਨਹੀਂ ਜੀ, ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਕਾਲਾ ਪ੍ਰਕਾਸ਼ ਸਿੰਘ ਬਾਦਲ ਦਾ ਰਸੋਈਆ ਨਹੀਂ ਜੀ। ਮੈਂ ਉਸ ਵੇਲੇ ਜਦੋਂ ਪ੍ਰਕਾਸ਼ ਸਿੰਘ ਬਾਦਲ ਤੇ ਬਾਦਲ ਪਰਿਵਾਰ ਦੇ ਖਿਲਾਫ ਸੋਮਿਆਂ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਦਰਜ ਹੋਇਆ ਸੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ 2002 ਤੋਂ ਲੈ ਕੇ 2007 ਤੱਕ ਜਿਹੜੀ ਬਣੀ ਜੀ, ਉਸ ਸਮੇਂ ਜਦੋਂ ਵਿਜੀਲੈਂਸ ਬਿਊਰੋ ਰੇਡਸ ਕਰਦੀ ਹੁੰਦੀ ਸੀ, ਮੈਂ ਮੌਕੇ ਦੇ ਉੱਤੇ ਜਾ ਕੇ ਸਾਰਾ ਕੁਝ ਦੇਖਦਾ ਰਿਹਾ ਬਾਕੀ ਪੱਤਰਕਾਰਾਂ ਦੇ ਨਾਲ ਜੀ। ਉਸ ਵੇਲੇ ਬਿਜਲੀ ਬੋਰਡ ਵਾਲਿਆਂ ਨੇ ਵੀ ਕ੍ਰੇਡ ਕੀਤੀ ਸੀ ਕਾਲੇ ਦੇ ਘਰ ਤੇ ਜੀ, ਕਾਲਾ ਜਿਹੜਾ ਮਤਲਬ ਡੈਜ਼ਿਗਨੇਸ਼ਨ ਦੇ ਲਿਹਾਜ਼ ਨਾਲ ਇੱਕ ਰਸੋਈ ਹੈ ਤੇ ਉਹਦੇ ਘਰ ਅਣਗਿਣਤ ਜਿਹੜੇ ਹੈਗੇ ਹੈ ਏਸੀ ਲੱਗੇ ਹੋਏ ਸੀ, ਉਹ ਫਿਰ ਇਹ ਉਹਨੂੰ ਅਸੀਂ ਇਕੱਲਾ ਰਸੋਈਆ ਨਹੀਂ ਕਹਿ ਸਕਦੇ, ਉਹ ਵਾਕਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਹੁਤ ਹੀ ਕੰਫੀਡੈਂਸ਼ੀਅਲ ਹੈ। ਇਹੀ ਕਾਰਨ ਹੈ ਕਿ ਸਿੰਧੀਆ ਸਾਹਿਬ ਨੂੰ ਮੈਜਿਸਟ੍ਰੇਟ ਭਰਤੀ ਕਰਵਾਇਆ ਗਿਆ ਸੀ। ਸੋ ਕਿੱਸਾ ਕੁੱਤਾ ਇਹ ਹੈ ਕਿ ਹੁਣ ਜਿਹੜੀ ਕੇਸ ਦੀ ਧਾਰਾ ਹੈ
ਉਹ ਉਸ ਪਾਸੇ ਨੂੰ ਜਾ ਰਹੀ ਹੈ ਔਰ ਐਸ ਆਈ ਟੀ ਵਾਲਿਆਂ ਨੇ ਇਸ ਖਦਸ਼ੇ ਤੋਂ ਡਰਦਿਆਂ ਹੋਇਆ ਕਿ ਕਿਤੇ ਜੁਡੀਸ਼ਰੀ ਦੇ ਵਿੱਚੋਂ ਰਿਸ਼ਤੇਦਾਰੀਆਂ ਦੇ ਚੱਲਦਿਆਂ ਕੋਈ ਰਿਲੀਫ ਨਾ ਮਿਲ ਜਾਵੇ ਉਹਨਾਂ ਨੇ ਕਿਹਾ ਜੀ ਕਿਰਪਾ ਕਰਕੇ ਸਿੰਧੀਆ ਸਾਹਿਬ ਨੂੰ ਅਗਾਂਹ ਨੂੰ ਕੋਈ ਕੇਸ ਨਾ ਭੇਜਿਆ ਜਾਵੇ ਜੀ ਬਿਲਕੁਲ ਇਸ ਗੱਲ 'ਤੇ ਤੁਸੀਂ ਸਾਡੀ ਸੰਤੁਸ਼ਟੀ ਕਰਾਤੀ ਪਰ ਇਸ ਗੱਲ ਦੇ ਵਿਚਾਲੇ ਇੱਕ ਗੱਲ ਸੀ ਇੱਕ ਫੋਨ ਦਾ ਬੜਾ ਜ਼ਿਕਰ ਆਉਂਦਾ ਹੁੰਦਾ ਸੀਗਾ ਵੱਡੇ ਬਾਦਲ ਸਾਹਿਬ ਨੇ ਸ਼ਾਇਦ ਕੋਈ ਫੋਨ 'ਤੇ ਗੱਲ ਕੀਤੀ ਸੀ ਇਸ ਮੁੱਦੇ ਨੂੰ ਲੈ ਕੇ ਅਗਰ ਉਸ ਦੇ ਬਾਰੇ ਵੀ ਬੇਅਦਬੀ ਕਾਂਡ ਦੇ ਨਾਲ ਤੁਸੀਂ ਸੰਬੰਧਿਤ ਕੋਈ ਟਿੱਪਣੀ ਕਰਨੀ ਚਾਹੋ ਜਿਹੜਾ ਫੋਨ ਦਾ ਜ਼ਿਕਰ ਸੀ ਉਹ ਫੋਨ ਕੀ ਸੀ ਫੋਨ ਇਹ ਸੀ ਕਿ ਜਦੋਂ ਕੋਟਕਪੂਰਾ ਲੋਕ ਬੈਠੇ ਸੀਗੇ ਅੰਦੋਲਨ ਕਰ ਰਹੇ ਸੀ ਜੀ ਉਸ ਵੇਲੇ ਇਹ ਫੈਸਲਾ ਹੋਇਆ ਕਿ ਇਹਨਾਂ ਨੂੰ ਉਠਾਇਆ ਜਾਵੇ ਹਾਂਜੀ ਉਠਾਉਣ ਵਾਸਤੇ ਕਿਉਂਕਿ ਉਹ ਸਿੱਖ ਪ੍ਰਚਾਰਕ ਸੀ ਸਿੱਖ ਸੰਗਤਾਂ ਸੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਸਵਾਲ ਸੀ ਉਹ ਉੱਠਣ ਨੂੰ ਤਿਆਰ ਨਹੀਂ ਸੀ ਜੀ ਔਰ ਉਹਨਾਂ ਨੂੰ ਫਿਰ ਉਠਾਉਣਾ ਕਿਵੇਂ ਸੀ ਵਾਈ ਫੋਰਸ ਧੱਕੇ ਨਾਲ ਉਠਾਉਣਾ ਸੀ ਸਹੀ ਹੈ ਇਹ ਕਹਿੰਦੇ ਕਿ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਫੋਨ ਕੀਤਾ ਜੀ ਫੋਨ ਕਿਹਨੂੰ ਕੀਤਾ ਜੀ ਫੋਨ ਕੀਤਾ ਉਹ ਡੀਜੀਪੀ ਸੁਮੇਧ ਸਿੰਘ ਸੈਣੀ ਨੂੰ ਸੈਣੀ ਸਾਹਿਬ ਡੀਜੀਪੀ ਸੁਮੇਧ ਸਿੰਘ ਸੈਣੀ ਨੇ ਫਿਰ ਗੱਲ ਕੀਤੀ ਪ੍ਰਕਾਸ਼ ਸਿੰਘ ਬਾਦਲ ਨਾਲ ਜੀ ਔਰ ਉਹ ਫੋਨ ਹੁੰਦਾ ਕਿਹਦੇ ਫੋਨ ਤੋਂ ਹੈ ਪ੍ਰਕਾਸ਼ ਸਿੰਘ ਬਾਦਲ ਦੇ ਸਰਕਾਰੀ ਫੋਨ ਤੋਂ ਨਹੀਂ ਹੁੰਦਾ ਜੀ ਮਿਸਟਰ ਗਗਨਦੀਪ ਸਿੰਘ ਬਰਾੜ ਅੱਛਾ ਜਿਹੜੇ ਉਹਨਾਂ ਦੇ ਐਡੀਸ਼ਨਲ ਪ੍ਰਿੰਸੀਪਲ ਸੈਕਟਰੀ ਸੀ ਔਰ ਉਹਨਾਂ ਦੇ ਰਿਸ਼ਤੇਦਾਰ ਵੀ ਹੈ ਜੀ ਇਸ ਵੇਲੇ ਉਹ ਆਈਏਐਸ ਹੈ ਪੀਸੀਐਸ ਭਰਤੀ ਹੋਈ ਸੀ ਉਹਨਾਂ ਦੇ ਫੋਨ ਦੇ ਉੱਤੇ ਸਾਰਾ ਉਹਨਾਂ ਦਾ ਤਾਲਮੇਲ ਜਿਹੜਾ ਸੀ ਉਹ ਪ੍ਰਕਾਸ਼ ਸਿੰਘ ਬਾਦਲ ਦਾ ਅਤੇ ਸੁਮੇਧ ਸਿੰਘ ਸੈਣੀ ਦਾ ਆਪਸ ਮੇਂ ਹੋਇਆ ਸੀ ਪੋਲੀਟੀਕਲ ਲੀਡਰਸ਼ਿਪ ਨੇ ਕੀ ਹੁਕਮ ਦਿੱਤਾ ਹੈ ਜੀ ਪ੍ਰਕਾਸ਼ ਸਿੰਘ ਬਾਦਲ ਨੂੰ ਪੁੱਛਿਆ ਵੀ ਗਿਆ ਐਸ ਆਈ ਟੀ ਵਾਲਿਆਂ ਨੇ ਪੁੱਛਿਆ ਵੀ ਤੁਸੀਂ ਦੱਸੋ ਕੀ ਹੈ ਉਹਨੇ ਕਿਹਾ ਵੀ ਡੀਜੀਪੀ ਦੇ ਚੀਫ ਮਿਨਿਸਟਰ ਦੇ 100 ਭੇਦ ਹੁੰਦੇ ਅਸੀਂ 100 ਆਪਸ ਮੇਂ ਗੱਲਾਂ ਬਾਤਾਂ ਕਰਨੀ ਹੁੰਦੀਆਂ ਜੀ ਲੇਕਿਨ ਸਵਾਲ ਇਹ ਪੈਦਾ ਹੁੰਦਾ ਕਿ ਅੱਧੀ ਰਾਤ ਨੂੰ ਤੇ ਵੱਡੇ ਤੜਕੇ ਅਗਰ ਉਹ ਫੋਨ ਹੁੰਦਾ ਹੈ ਜੀ ਅਗਰ ਉਹ ਫੋਨ ਹੁੰਦਾ ਤੇ ਉਸ ਫੋਨ ਤੋਂ ਬਾਅਦ ਸਿੱਖ ਸੰਗਤਾਂ ਦੇ ਉੱਤੇ ਸਖਤੀ ਹੁੰਦੀ ਹੈ ਬਾਈ ਹਾਂ ਇਹ ਆਪਸ ਮੇਂ ਇਹਦਾ ਕੋਈ ਨਾ ਕੋਈ ਕਨੈਕਸ਼ਨ ਹੈ ਇਹੀ ਕਾਰਨ ਹੈ ਕਿ ਗੱਲ ਜਿਹੜੀ ਹੈ ਮੋੜ ਘੋੜ ਕੇ ਫਿਰ ਉਸ ਪਾਸੇ ਨੂੰ ਜਾਂਦੀ ਹੈ ਬਾਦਲਪੁਰੇ ਵਾਲੇ ਪਾਸੇ ਨੂੰ ਜਾਂਦੀ ਹੈ ਕਿ ਅਸਲ ਦੇ ਵਿੱਚ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹਨਾਂ ਲੋਕਾਂ ਨੇ ਕੀਤੀ ਸੀ ਮੈਂ ਨਹੀਂ ਇਲਜ਼ਾਮ ਲਾਉਂਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਵਾਲਿਆਂ ਨੇ ਕੀਤੀ ਸੀ ਲੇਕਿਨ ਜਿਹਨਾਂ ਲੋਕਾਂ ਨੇ ਬੇਅਦਬੀ ਕੀਤੀ ਸੀ ਇਲਜ਼ਾਮ ਇਹ ਲੱਗਦਾ ਕਿ ਉਹਨਾਂ ਨੂੰ ਬਚਾਉਣ ਵਾਸਤੇ ਲੱਗੀ ਹੋਈ ਸੀ ਸਰਕਾਰ ਕਿਉਂ ਕਿਉਂਕਿ ਉਹਨਾਂ ਦੇ ਕੋਲੇ ਇੱਕ ਵੋਟਾਂ ਦੀ ਵੱਡੀ ਫਸਲ ਸੀ ਜਿਹੜੀ ਫਸਲ ਜਿਹੜੀ ਹੈ ਵੱਢਣੀ ਸੀ ਇਲੈਕਸ਼ਨ ਵਾਸਤੇ ਅੱਗੇ ਜਿਹੜੀ 2017 'ਚ ਇਲੈਕਸ਼ਨ ਕਹਿਣ ਤੋਂ ਭਾਵ ਤਾਂ ਮਤਲਬ ਅਸੀਂ ਉੱਥੇ ਨਿਆਂ ਦੇ ਲਈ ਬੈਠੇ ਸੀਗੇ ਅਤੇ ਨਿਆਂ ਹੀ ਸਾਨੂੰ ਹਾਲੇ ਤੱਕ ਮਿਲਿਆ ਨਹੀਂ ਸੋ ਅੱਜ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ ਬਾਦਲਸ ਦੇ ਨਾਲ ਕੜੀ 'ਤੇ ਕੜੀ ਇਹ ਜੋੜਦੇ ਜਾ ਰਹੇ ਹਾਂ ਕਿ ਕਿਉਂ ਸਾਨੂੰ ਨਿਆਂ ਮਿਲਣ ਦੇ ਵਿੱਚ ਦੇਰੀ ਹੋ ਰਹੀ ਹੈ ਇਹ ਇੱਕ ਕਾਰਨ ਹੋ ਸਕਦਾ ਅਗਰ ਮਤਲਬ ਉਹਨਾਂ ਨੇ ਹੁਣ ਇਸ ਚੀਜ਼ 'ਤੇ ਨਾ ਸੁਣਵਾਈ ਕੀਤੀ ਜਿਹੜਾ ਹੁਣ ਇਹਨਾਂ ਨੇ ਸੈਸ਼ਨ ਜੱਜ ਨੂੰ ਭੇਜਿਆ ਹੈਗਾ ਕਿ ਤੁਹਾਨੂੰ ਪੂਰੀ ਉਮੀਦ ਹੈ ਕਿ ਹੁਣ ਸੁਣਵਾਈ ਹੋ ਹੀ ਸਕਦੀ ਹੈ ਕਿਉਂਕਿ ਇੰਨਾ ਕੁਛ ਹੋ ਗਿਆ ਐਡੇ ਵੱਡੇ ਵੱਡੇ ਧਰਨੇ ਹੋ ਗਏ ਉੱਥੇ ਗੱਲਾਂ ਬਾਤਾਂ ਨਹੀਂ ਬਣੀਆਂ ਤਾਂ ਹੁਣ ਅਸੀਂ ਕਿਵੇਂ ਆਸ ਬੰਦ ਹੋਈਏ ਵੀ ਹੁਣ ਸੁਣਵਾਈ ਹੋਊਗੀ ਨਹੀਂ ਦੇਖੋ ਗੱਲ ਕਿ ਇੱਕ ਤਾਂ ਵਾਲੀ ਬੜੀ ਸਪਸ਼ਟ ਗੱਲ ਹੈ ਕਿ ਮਿਸਟਰ ਸਿੰਧੀਆ ਨੂੰ ਇਸ ਕੇਸ ਨਾਲ ਉਹ ਲੈਦਾ ਹੋਣਾ ਹੀ ਪੈਣੇ ਜੀ ਉਹ ਆਪਣੇ ਆਪ ਹੋ ਜਾਣ ਚਾਹੇ ਉਹਨਾਂ ਨੂੰ ਸੁਪੀਰੀਅਰ ਕੋਰਟ ਕਰ ਦੇਣ ਜੀ ਸੁਪੀਰੀਅਰ ਜਿਹੜੇ ਜੁਡੀਸ਼ੀਅਲ ਅਫਸਰ ਹੈ ਉਹ ਕਰ ਦੇਣ ਕਿ ਤੁਸੀਂ ਪਾਸੇ ਹੋ ਜਾਓ ਕਿਉਂਕਿ ਕਨੈਕਸ਼ਨ ਜਿਹੜੇ ਬੜੇ ਸਿੱਧੇ ਮਿਲਦੇ ਹੈ ਜੀ ਜੁਡੀਸ਼ਰੀ ਦਾ ਇਹ ਅਸੂਲ ਹੈਗੇ ਆਮ ਤੌਰ ਦੇ ਉੱਤੇ ਕਿ ਜਦੋਂ ਕੋਈ ਬੰਦਾ ਜੇ ਕਿਸੇ 'ਤੇ ਇਲਜ਼ਾਮ ਲੱਗਦਾ ਕੋਈ ਥੋੜ੍ਹੀ ਬਹੁਤੀ ਗੱਲ ਹੁੰਦੀ ਉਹ ਆਪਣੇ ਆਪ ਹੀ ਰਿਸਕਿਊ ਕਰ ਜਾਂਦਾ ਜੀ ਜੇ ਉਹ ਆਪ ਰਿਸਕਿਊ ਨਾ ਕਰੇ ਤਾਂ ਫਿਰ ਉਹਨੂੰ ਜਿਹੜੀ ਹੈ ਸੁਪੀਰੀਅਰ ਅਥਾਰਟੀ ਜਿਹੜੀ ਉਹ ਹਟਾ ਦਿੰਦੀ ਹੈ ਨੰਬਰ 2 ਜਿਹੜਾ ਜਸਟਿਸ ਹੈ ਜਸਟਿਸ ਹਾਲੇ ਵੀ ਅਧੂਰਾ ਪਿਆ ਜੀ ਕੈਪਟਨ ਅਮਰਿੰਦਰ ਸਿੰਘ ਹੋਰੀ ਜਿਹੜੇ ਇਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਹੈ ਪੰਜਾਬ ਦੇ ਮੁੱਖ ਮੰਤਰੀ ਇਸ ਕਰਕੇ ਬਣੇ ਸੀ ਕਿਉਂਕਿ ਬੇਅਦਬੀ ਦੇ ਕਾਂਡ ਵਿੱਚ ਇਹਨਾਂ ਨੇ ਲੋਕਾਂ ਨੂੰ ਭਰੋਸਾ ਦਵਾਇਆ ਸੀ ਕਿ ਅਸੀਂ ਇਨਸਾਫ ਕਰਾਂਗੇ 3.5 ਸਾਲ ਸਰਕਾਰ ਨੂੰ ਹੋ ਗਏ ਜੀ ਇਨਸਾਫ ਹਾਲੇ ਤੱਕ ਮਿਲਿਆ ਨਹੀਂ ਜੀ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਪਾਰਟੀ ਦੇ ਅੰਦਰੋਂ ਵਿਧਾਇਕਾਂ ਦਾ ਵਜ਼ੀਰਾਂ ਦਾ ਤੇ ਵਰਕਰਾਂ ਦਾ ਦਬਾਅ ਹੈ ਕਿ ਕੈਪਟਨ ਸਾਹਿਬ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜ ਕੇ ਕਟਹਿਰੇ ਦੇ ਵਿੱਚ ਖੜਾ ਨਾ ਕੀਤਾ ਉਹੀ ਕੁਛ ਸਾਡੇ ਨਾਲ ਹੋਊਗਾ ਜਿਹੜਾ 2017 'ਚ ਅਕਾਲੀਆਂ ਨਾਲ ਹੋਇਆ ਸੀ ਇਸ ਵਾਸਤੇ ਹੁਣ ਥੋੜ੍ਹੇ ਥੋੜ੍ਹੇ ਚਾਂਸਿਸ ਬਣਦੇ ਹੈ ਉਸ ਪਾਸੇ ਨੂੰ ਜਾਣ ਲਈ ਕਿਉਂਕਿ ਕੰਵਰ ਵਿਜੇ ਪ੍ਰਤਾਪ ਸਿੰਘ ਭਾਵੇਂ ਉਹ ਕਾਫੀਸਰ ਹੈ ਪੋਲੀਟੀਕਲ ਲੀਡਰਸ਼ਿਪ ਦੀ ਪ੍ਰਵਾਨਗੀ ਤੋਂ ਬਗੈਰ ਕਦੇ ਵੀ ਅਜਿਹੀ ਅਰਜ਼ੀ ਨਹੀਂ ਦੇ ਸਕਦਾ ਜਿਹੜੀ ਅਰਜ਼ੀ ਦੇ ਵਿੱਚ ਇਹ ਜ਼ਿਕਰ ਹੋਵੇ ਕਿ ਸ਼ੱਕ ਬਾਦਲ ਪਰਿਵਾਰ 'ਤੇ ਵੀ ਜਾਂਦਾ ਇਨਵੋਲਵਮੈਂਟ ਉਹਨਾਂ ਦੀ ਵੀ ਹੈਗੀ ਹੈ ਇਸ ਕਰਕੇ ਮੈਨੂੰ ਜਾਪਦਾ ਹੈ ਕਿ ਜੇ ਆਹ ਕਰੋਨਾ ਨਾ ਹੁੰਦਾ ਸ਼ਾਇਦ ਹੁਣ ਤੱਕ ਹੋ ਗਿਆ ਹੁੰਦਾ ਕਰੋਨਾ ਦੀ ਮਹਾਂਮਾਰੀ ਕਰਕੇ ਗੱਲ ਥੋੜ੍ਹੀ ਡਿਲੇ ਹੋਈ ਹੈ ਸੰਭਾਵਨਾਵਾਂ ਇਹ ਬਣੀਆਂ ਹੋਈਆਂ ਕਿ ਕਿਸੇ ਨਾ ਕਿਸੇ ਤਰੀਕੇ ਬਾਦਲ ਪਰਿਵਾਰ ਤੱਕ ਵੀ ਜਿਹੜੇ ਹੈ ਕਾਨੂੰਨ ਦੇ ਹੱਥ ਪੁੱਜਣਗੇ ਜੀ ਚਲੋ ਢਿੱਲੋਂ ਸਾਹਿਬ ਇੱਕ ਹੋਰ ਜਿਹੜੀ ਅਹਿਮ